समा कढ़िया एक तो तुहानू सारयां नू कल असी जानकारी दित्ती सी कि जिहड़ा वड्डा स्कैंडल बीजां दा पंजाब दे विच होया उहनू लै के कल श्रोमणी अकाली दल सारे पंजाब दे विच जिहड़े लीडर ने साडी पार्टी दे जिला जथेदार MLA साबका MLA MP साहबान साबका MP एक डेलीगेशन हर जिले दे विच जिले के डिप्टी कमिश्नर साहब नूं कल सवेरे 11 बजे मिल रहा जिदे विच सारा ही जिहड़ा ये स्कैंडल है उहदा विस्तार दे विच असीं मेमोरेंडम दे के इहदे उत्ते उच्च पद्धरी जांच की मंग जिहड़ी है वह कर रहे हैं क्योंकि समा इस वेले हैल्थ पॉइंट ऑफ व्यू तो थोड़ा नाजिक है इस करके वड्डे इकट्ठ नहीं हो सकते पर संभालिक तौर के उत्ते जिहड़े साडे नुमाइंदे आ वह प्रधान साहब दीआं हदायतां होईआं कि सोशल डिस्टेंसिंग का ध्यान रखते हुए सिर्फ जिम्मेवार सज्जन आप जाके वह कल नूं उहदे ते मेमोरेंडम देणगे क्योंकि ये जिहड़ा मसला ये बहुत गंभीर है और जिस तरीके मसला टैकल किया जा रहा उस तो होर भी वड्डे सवाल जिहड़े आ वह खड़े हो रहे हैं कि सरकार की जिहड़ी मंशा वह सच्चाई नूं सामने लिआउण दी नहीं लगती क्योंकि इशू हाले भी उत्थे ही खड़ा कि FIR हो गई है FIR ही होई वेचण वाले दुकानदार ते उहदे ते भी होनी चाहीदी है पर जिहड़ा माल उत्थों फड़िया गया जिस कंपनी का माल फड़िया गया उहदे ते हाले तक रेड नहीं कीती गई ये बहुत वड्डे क्वेश्चन खड़े करती है कि कौन रोक रहा सरकार दे विच एडा वड्डा गंभीर मसला होवे तुहाडा डिपार्टमेंट मन रहा है कि सारी नियमां की उलंघना हुई है जाली बीज वेचा जा रहा यूनिवर्सिटी मन रही है कि सिर्फ सीमित जिहा बीज असी किसानां नूं दित्ता सी ते इन्ने दिनां दे विच मल्टीप्लाई किवें हो गया सैकड़े क्विंटल किवें बन गया ये किसी भी विज्ञानिक तर्क के उत्ते एक गल पूरी नहीं उतरती पर हैरानी है कि जिहड़ी असली पहल होनी चाहीदी सी कि इमीजिएटली करनाल सीड जिहड़ी हैगी है एगरी सीड्स उहदे ते रेड हुंदी उहदे जिहड़े कंपनी दे मालक है उहनां दी गिरफ्तारी हुंदी उहनां दा फार्म चैक कीता जांदा कि कित्थे उहनां ने मल्टीप्लाई कीता उहनां दा रिकॉर्ड सारा चैक कीता जांदा कि इन्ने क्विंटल जिहड़ी है उहनां ने कित्थों बना के जाली वेच दित्ती हाले तक उस पासे जिहड़ा नहीं होया उहनूं पूरा समां दित्ता जा रिहा कि पहलां तूं सबूत अपने नष्ट कर लै सरकमस्टेंशियल एविडेंस खत्म कर ला दूजा उन्हें समा दिता जा रहा है कि तू मीडिया कॉन्फ्रेंस करके खुल के जो चिक्कड़ दूजा से सुटना है वह सुट के लोगों के हमदर्दी पैदा करनी है तो भी कर ला ये रियायत किसी आम बंदे नूं नहीं मिलदियां होंदियां क्योंकि आम बंदे दे उत्ते 57 का केस दर्ज हो जाए तो वह उन्ने नाल ही उन्हें भाजना पै जाना उन्होंने किसी रिश्तेदार के घर भी रहना औखा हो जाता तो जिस बंदे दे उत्ते एडा वड्डा जाली बीज सप्लाई करन दा दोष लग्या होवे उहदा माल फड़िया गया होवे उन्हें पता होवे कि इतों बाद पुलिस मेरे को आ सकती है तो उन्हें यह फ्रीडम होवे कि वह प्रेस कॉन्फ्रेंस करके तो उत्थे जिहड़ा दूजिआं दे उत्ते चिक्कड़ सुट्टे ये जिहड़ी चीज़ है ये बिना सरकारी सरपरस्ती तो नहीं हो सकती ये गल अज असी फिर दोबारा रिपीट करते हैं और मुख्यमंत्री साहब तो भी तो कैबिनेट तो भी अज चल रही है जवाब भी पुछते हैं कि एक कला साढ़े नाल नहीं सारी पंजाब की किसानी के नाल बहुत वड्डा ये धोखा अज मैं सुनया सी मंत्री साहब थोड़ा जिहा बयान दे रहे सी और मैं सुन के हैरान सी कि मंत्री साहब ने बड़ी खोज करके तो उहदा वेरवा दिता कि इहदा फादर जिहड़ा हैगा वह अकाली सी दसो असी कोई फादर दे उत्ते किसे तरह की एलीगेशन लई जे वह अकाली सी बादल साहब की चिट्ठी भी दिखाई भई 2012 दे विच उहनां दी डैथ हो गई सी ते बादल साहब ने शोक संदेश भेजा सी कोई माड़ी गल वह वधिया इंसान सी जे अपनी रोटी रोजी कमांदा सी कुल्फियां वेच के अपना उहने वधिया कारोबार इमानदारी दा सैट कीता सी अकाली दल दे विच काम करदा सी जां किसे होर पार्टी च काम करदा सी
ਉਹਦੇ ਭੋਗ ਤੇ ਕਿਸੇ ਨਾਲ ਹਮਦਰਦੀ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਅਸੀਂ ਤਾਂ ਜਿਹੜੀ ਨਾਰਾਜ਼ਗੀ ਗੱਲ ਪ੍ਰਗਟ ਕੀਤੀ ਹੈ 2020 ਦੇ ਵਿੱਚ ਜਿਹੜਾ ਸਕੈਂਡਲ ਕੀਤਾ ਉਹਦੇ ਬੇਟੇ ਨੇ, ਉਹਦੇ 'ਤੇ ਸਵਾਲ ਚੁੱਕਿਆ। 2012 ਦੇ ਵਿੱਚ ਫਾਦਰ ਖਤਮ ਹੋ ਗਿਆ, ਫਾਦਰ 'ਤੇ ਕਿਸੇ ਨੇ ਅੱਜ ਦੀ ਐਲੀਗੇਸ਼ਨ ਨਹੀਂ ਲਾਈ। ਉਹ ਕਿਹੜੀ ਪਾਰਟੀ 'ਚ ਸੀ? ਸਾਡੀ 'ਚ ਸੀ ਤਾਂ ਜੀ, ਇਹਨੂੰ ਚੰਗਾ ਇਨਸਾਨ ਸੀ। ਇਹ ਤਾਂ ਬਾਦਲ ਸਾਹਿਬ ਤੋਂ ਸਿੱਖਣ ਨਾ ਵੀ ਜੇ ਇਸ ਲੈਵਲ ਦੇ ਵਰਕਰ ਦੀ ਵੀ ਡੈਥ ਹੁੰਦੀ ਹੈ ਤਾਂ ਉਹਦੇ ਨਾਲ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨੀ, ਸਪੈਸ਼ਲੀ ਸੰਦੇਸ਼ ਭੇਜਣਾ। ਇਹ ਤਾਂ ਚੰਗੇ ਸੰਸਕਾਰ ਨੇ ਜਿਹੜੇ ਸਿੱਖਣੇ ਚਾਹੀਦੇ ਸਾਨੂੰ ਸਾਰਿਆਂ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ। ਇਸ ਡਾਕੂਮੈਂਟ ਨੂੰ ਲੈ ਕੇ ਅਤੇ ਤੁਸੀਂ ਬਾਕੀ ਜਿਹੜੀ ਵੱਡੀ ਫੌਜਰੀ ਹੋਈ ਹੈ, ਜਾਲਸਾਜੀ ਹੋਈ ਹੈ, ਧੋਖਾਧੜੀ ਹੋਈ ਹੈ, ਕਿਸਾਨੀ ਦੀ ਲੁੱਟ ਹੋਈ ਹੈ, ਉਹਦੇ ਨਾਲ ਕਿੱਦਾਂ ਕੰਪੇਅਰ ਕਰ ਲਓਗੇ? ਉਹਦਾ ਜਵਾਬ ਅੱਜ ਤੱਕ ਨਾ ਮੰਤਰੀ ਜੀ ਦੇ ਸਕੇ। ਕਦੀ ਡੇਟ ਦੱਸੀ ਜਾਂਦੇ ਲਾਈਸੈਂਸ ਦੀ, ਵੀ ਦੱਸੋ ਲਾਈਸੈਂਸ ਕਿਸੇ ਨੂੰ ਵੀ ਮਿਲ ਸਕਦਾ? ਕਿ ਅੱਜ ਕਾਂਗਰਸ ਦਾ ਰਾਜ ਹੈ ਅਤੇ ਤੁਸੀਂ ਕਿਸੇ ਅਕਾਲੀ ਦਲ ਵਾਲੇ ਨੂੰ ਜਾਂ ਬੀਜੇਪੀ ਵਾਲੇ ਨੂੰ ਜਾਂ ਬਹੁਜਨ ਸਮਾਜ ਪਾਰਟੀ ਵਾਲੇ ਨੂੰ ਜੇ ਕੋਈ ਕਾਰੋਬਾਰ ਕਰਨਾ ਚਾਹੇ ਤਾਂ ਲਾਈਸੈਂਸ ਨਹੀਂ ਦਿਓਗੇ? ਲਾਈਸੈਂਸ ਅਫੀਸ਼ੀਅਲ ਲੈਵਲ ਦੇ ਉੱਤੇ ਡਾਇਰੈਕਟਰ ਲੈਵਲ ਤੱਕ ਦਾ ਇੱਕ ਪ੍ਰੋਸੀਜਰ ਹੈ, ਕੋਈ ਕੈਬਨਿਟ ਦਾ ਡਿਸੀਜਨ ਨਹੀਂ ਹੈ, ਕੋਈ ਪਾਲਿਸੀ ਮੈਟਰ ਨਹੀਂ ਹੈ ਕਿ ਜਿੱਥੇ ਵੱਖਰਾ ਫੈਸਲਾ ਕੋਈ ਜਿਹੜਾ ਮਿਨਿਸਟਰੀ ਨੇ ਕਰਨਾ ਹੋਵੇ। ਲਾਈਸੈਂਸ ਨੂੰ ਕਿਸੇ ਨੇ ਕੁਐਸਚਨ ਨਹੀਂ ਕੀਤਾ, ਪਰ ਲਾਈਸੈਂਸ ਲੈ ਕੇ ਅਤੇ ਗੈਰ ਕਾਨੂੰਨੀ ਕੰਮ ਕਰਨਾ ਇਹ ਬਹੁਤ ਵੱਡਾ ਗੁਨਾਹ ਹੈ। ਲਾਈਸੈਂਸ ਤਾਂ ਡਿਪਾਰਟਮੈਂਟ ਨੇ ਇਸ਼ੂ ਕਰਨਾ, ਕੋਈ ਵੀ ਅਪਲਾਈ ਕਰ ਦੇਵੇ, ਕਿਸੇ ਪਾਰਟੀ ਦਾ ਨਾਮ ਹੀ ਹੋਵੇ ਤਾਂ ਵੀ ਅਪਲਾਈ ਕਰੇ, ਜੇ ਕਿਸੇ ਪਾਰਟੀ ਦਾ ਹੈਗਾ ਤਾਂ ਵੀ ਅਪਲਾਈ ਕਰੇ। ਕੋਈ ਨੇਕ ਨੀਤੀ ਦੇ ਨਾਲ ਕਾਰੋਬਾਰ ਕਰਨਾ ਚਾਹੁੰਦਾ ਉਹ ਲਾਈਸੈਂਸ ਅਪਲਾਈ ਕਰ ਸਕਦਾ, ਉਹਦੇ ਵਾਸਤੇ ਸੈੱਟ ਰੂਲਸ ਨੇ, ਪ੍ਰੋਸੀਜਰਸ ਨੇ, ਉਹ ਆਪਣਾ ਪੂਰੀ ਕਰੇ ਉਹਨਾਂ ਨੂੰ ਅਤੇ ਆਪਣਾ ਲਾਈਸੈਂਸ ਲੈ ਲਵੇ। ਇਹਦਾ ਮਤਲਬ ਇਹ ਹੈ ਕਿ ਜੇ ਉਹ ਸਰਕਾਰ ਵੇਲੇ ਲਾਈਸੈਂਸ ਇਸ਼ੂ ਹੋ ਗਿਆ ਤਾਂ ਕੀ ਹੁਣ ਦੀ ਸਰਕਾਰ 'ਚ ਕਿਸੇ ਹੋਰ ਪਾਰਟੀ ਨੂੰ ਲਾਈਸੈਂਸ ਨਹੀਂ ਇਸ਼ੂ ਹੁੰਦਾ? ਇਹਨਾਂ ਚੀਜ਼ਾਂ ਦੇ ਨਾਲ ਇਹ ਜਿਹੜਾ ਬਹੁਤ ਵੱਡਾ ਸਕੈਂਡਲ ਹੈ, ਇਹਨੂੰ ਪਰਦਾ ਨਹੀਂ ਪਾਉਣਾ ਚਾਹੀਦਾ। ਦੇਖੋ ਦੁੱਖ ਇਸ ਗੱਲ ਦਾ, ਯੂਨੀਵਰਸਿਟੀ ਤਾਂ ਵੇਚਦੀ ਪਈ ਆ, ਇੰਨਾ ਰਿਸਰਚ 'ਤੇ ਖਰਚਾ ਕਰਕੇ, ਇੰਨਾ ਕੁਝ ਖਰਚਾ ਕਰਕੇ, ਅਤੇ ਯੂਨੀਵਰਸਿਟੀ ਵੇਚਦੀ ਪਈ 70 ਰੁਪਏ ਕਿਲੋ ਥੋੜ੍ਹਾ ਜਿਹਾ ਬੀਜ, ਵੀ ਹਾਲੇ ਤੁਸੀਂ ਇਹਨੂੰ ਬੀਜੋ, ਹਾਲੇ ਉਹਨਾਂ ਨੇ ਉਹਨੂੰ ਅੱਗੋਂ ਫਿਰ ਅੰਡਰ ਸੁਪਰਵੀਜ਼ਨ ਰੱਖਣਾ, ਸਟੱਡੀ ਕਰਨਾ। ਯੂਨੀਵਰਸਿਟੀ ਦਾ ਕਿੱਡਾ ਵੱਡਾ ਖਰਚਾ ਰਿਸਰਚ ਦੇ ਉੱਤੇ, ਉਹ 70 ਰੁਪਏ ਕਿਲੋ ਵੇਚ ਰਹੇ ਆ, ਅਤੇ ਇੱਕ ਬੰਦਾ ਪਤਾ ਨਹੀਂ ਕਿਹੜਾ ਚੀਜ਼ ਭਰ ਕੇ ਉਸੇ ਤੋੜੇ ਜਿਹੇ ਦੇ ਵਿੱਚ ਅਤੇ ਉਸਦਾ ਹੀ ਨਾਂ ਲਿਖ ਕੇ ਅਤੇ ਉਹ ਵੇਚ ਰਿਹਾ 20,000 ਰੁਪਏ ਕੁਇੰਟਲ। 20,000 ਰੁਪਏ ਕੁਇੰਟਲ FIR ਦੇ ਵਿੱਚ ਹੀ ਲਿਖਿਆ ਨਾ, 200 ਰੁਪਏ ਕਿਲੋ, 100 ਨਾਲ ਮਲਟੀਪਲਾਈ ਕਰ ਲਓ। ਤੁਸੀਂ 20,000 ਰੁਪਏ ਕੁਇੰਟਲ ਚੀਜ਼ ਵੇਚੀ ਹੈ ਮਾਰਕੀਟ ਦੇ ਵਿੱਚ, ਇੱਕ ਤਾਂ ਸਿੱਧੀ ਗੱਲ ਹੈ ਕਿ ਮੁਨਾਫਾਖੋਰੀ ਕਿੰਨੀ ਹੈ, ਦੂਜੀ ਗੱਲ ਹੈ ਕਿ ਉਹਦੇ ਵਿੱਚ ਕੀ ਹੈ, ਚੀਜ਼ ਬਣੀ ਇੰਨੀ ਕੁ ਅਤੇ ਕੁਇੰਟਲਾਂ ਦੇ ਵਿੱਚ ਉਹ ਪੈਕ ਹੋ ਗਈ, ਉਹਦੇ 'ਚ ਅਸਲੀ ਕਿੰਨੀ ਹੈ, ਨਕਲੀ ਕਿੰਨੀ ਹੈ? ਅਤੇ ਜਿੰਨੇ ਵਿਚਾਰੇ ਨੇ ਲੈ ਕੇ ਉਹ ਬੀਜ ਲਈ, ਉਹਨੂੰ ਅੱਗੇ ਕੋਈ ਚੁੱਕੂਗਾ ਮੰਡੀ 'ਚੋਂ ਕਿ ਨਹੀਂ ਚੁੱਕੂਗਾ, ਉੱਥੇ ਰੌਲਾ ਪੈਣਾ ਵੀ ਕਿਹੜਾ ਬੀਜ ਆ। ਉਹ ਕਹੂਗਾ PL 138, 128, ਉਹ ਕਹਿਣਗੇ ਤਾਂ ਹੈ ਹੀ ਨਹੀਂ, ਤਾਂ ਹੋਰ ਆ। ਕਿਉਂਕਿ ਜਦੋਂ ਯੂਨੀਵਰਸਿਟੀ ਕਹਿੰਦੀ ਹੈ ਕਿ ਹਾਲੇ ਇੰਨਾ ਕੋਈ ਬੀਜ ਬਣਾਇਆ ਅਤੇ ਸੈਂਕੜੇ ਕੁਇੰਟਲ ਤਾਂ ਇੱਥੇ ਫੜੇ ਗਏ ਅਤੇ ਬਾਕੀ ਪੰਜਾਬ 'ਚ ਕਿਸੇ ਨੇ ਰੇਟ ਨਹੀਂ ਕੀਤੇ, ਸਾਰੇ ਪੰਜਾਬ ਦੇ ਵਿੱਚ ਉਹਦੀ ਵਿਕਰੀ ਹੋਈ ਬੀਜ ਦੀ, ਅਤੇ ਕਿਹੜਾ ਮਾਰਕਾ ਉਹਦੇ ਵਿੱਚ ਜਿਹੜਾ ਬਾਹਰ ਲਾ ਕੇ ਅੰਦਰ ਕੀ ਭਰਿਆ ਉਹਦੇ, ਉਹ ਵੀ ਤਾਂ ਦੱਸਣ ਦਾ ਨਾਲ, ਇਮਾਨਦਾਰੀ ਤਾਂ ਇੱਥੇ ਖੜੀ ਹੈ। ਅਤੇ ਹੁਣ ਹੀ ਜ਼ਿਮੀਂਦਾਰ ਨੂੰ ਦੱਸ ਦਿਓ ਜਿਹੜਾ ਵਿਚਾਰਾ ਹਾਲੇ ਵੀ ਮੌਕਾ ਹੈਗਾ ਦੁਬਾਰਾ ਬੀਜ ਲਵੇ। ਗੌਰਮੈਂਟ ਦੀ ਇੰਨੀ ਤਾਂ ਡਿਊਟੀ ਬਣਦੀ ਹੈ ਕਿ ਜੇ ਤੁਸੀਂ ਪਹਿਲਾਂ ਸਕੈਂਡਲ ਨੂੰ ਨਹੀਂ ਰੋਕ ਸਕੇ, ਘੱਟੋ ਘੱਟ ਹੁਣ ਤੁਸੀਂ ਆ ਰੋਕ ਸਕਦੇ ਹੋ ਵੀ ਜਿੰਨੇ ਪਾਈਅਰ ਕੋਲ ਬੀਜਿਆ ਇਹ ਗਲਤ ਨਿਕਲਿਆ, ਫਟਾਫਟ ਨੂੰ ਟੈਸਟ ਕਰਕੇ ਲੋਕਾਂ ਨੂੰ ਦੱਸ ਦਿਓ ਵੀ ਦੁਬਾਰਾ ਬੀਜ ਲੈ ਕੇ, ਕੋਈ ਨਹੀਂ 10 ਦਿਨ ਲੇਟ ਹੋ ਜਾਏਗਾ, ਦੁਬਾਰਾ ਦੂਜਾ ਲਾ ਲਓ, ਕਿਉਂਕਿ 6 ਮਹੀਨਿਆਂ ਬਾਅਦ ਇਹ ਫਿਰ ਲੁੱਟਿਆ ਜਾਏਗਾ ਦੁਬਾਰਾ ਕਿਸਾਨ। ਅਤੇ ਇਸ ਕਰਕੇ ਮੈਂ ਮੰਤਰੀ ਜੀ ਤੋਂ ਮੈਂ ਚਾਹੁੰਦਾ ਸੀ ਵੀ ਕਾਫੀ ਦਿਨਾਂ ਬਾਅਦ ਬੋਲੇ, ਅਤੇ ਮੈਨੂੰ ਅੱਜ ਸੀਗਾ ਵੀ ਕਾਫੀ ਕੁਛ ਲੈ ਕੇ ਆਉਣਗੇ। ਅਸੀਂ ਬੜੀ ਉਹਨਾਂ ਦੀ ਜਿਹੜੀ ਹੈ ਇੰਤਜ਼ਾਰ ਕੀਤੀ ਵੀ ਛੇਤੀ ਆਉਣ, ਪਰ ਅੱਜ ਉਹਨਾਂ ਨੇ ਆ ਕੇ ਨਿਰਾਸ਼ ਕੀਤਾ ਸਾਨੂੰ ਇਸ ਪੱਖ ਤੋਂ ਕਿ ਕੋਈ ਵੀ ਠੋਸ ਆਨਸਰ ਜਿਹੜਾ ਹੈਗਾ ਉਹ ਨਹੀਂ ਦੇ ਪਾਏ। ਇਸ ਕਰਕੇ ਅੱਜ ਫਿਰ ਅਸੀਂ ਰਿਪੀਟ ਕਰਦੇ ਹਾਂ ਗੌਰਮੈਂਟ ਕੋਲ ਕਿ ਇਹਦੀ ਇੰਡੀਪੈਂਡੈਂਟ ਹਾਈ ਲੈਵਲ 'ਤੇ ਇਨਕੁਆਇਰੀ ਹੋਣੀ ਚਾਹੀਦੀ। ਅੱਜ ਕੈਬਨਿਟ 'ਚ ਫੈਸਲੇ ਕਰ ਦਿੰਦਾ, ਕੋਈ ਸੁਪਰੀਮ ਕੋਰਟ ਦਾ ਜੱਜ ਜਿਹੜਾ ਲਾਉਣਾ ਅੱਜ ਫੈਸਲੇ ਕਰ ਦੇਣ, ਹਾਈ ਕੋਰਟ ਦਾ ਜੱਜ ਲਾ ਦੇਣ, ਚੰਗੀ ਗੱਲ ਹੈ ਕਹਿ ਰਹੇ ਨੇ। ਅਤੇ ਅਸੀਂ ਫਿਰ ਉਹਨਾਂ ਦੇ ਸਪੋਰਟਰ, ਅੱਜ ਇਹ ਪਹਿਲੀ ਵਾਰੀ ਹੋਣਾ ਮੇਰੇ ਖਿਆਲ, ਮੈਂ ਮਜੀਠਾ ਸਾਹਿਬ 'ਤੇ ਵੀ ਸਪੋਰਟ ਕਰਾ ਦੇਣਾ ਵੀ ਅਸੀਂ ਵੀ ਸਪੋਰਟ ਕਰਦੇ ਹਾਂ ਵੀ ਅੱਜ ਹੀ ਫੈਸਲਾ ਕਰ ਦੇਣ ਕਿ ਹਾਈ ਕੋਰਟ ਦਾ ਸਿਟਿੰਗ ਜੱਜ ਇਹਦੀ ਇਨਕੁਆਇਰੀ ਕਰੇਗਾ ਸਾਰੇ ਸਕੈਂਡਲ ਦੀ, ਤਾਂ ਅਸੀਂ ਉਹਨਾਂ ਦੇ ਨਾਲ। ਨਹੀਂ ਦੇਣੀ ਚਾਹੀਦੀ, ਮੈਂ ਤਾਂ ਕਿਹਾ ਸਾਡਾ ਕੋਈ ਹੈ ਹੀ ਨਹੀਂ,
ਅਸੀਂ ਤਾਂ ਧੰਨਵਾਦ ਕਰਾਂਗੇ ਉਹਨਾਂ ਦਾ ਵੀ ਜੇ ਕੋਈ ਤੁਸੀਂ ਅੱਜ ਦਾ ਮੁੱਦਾ ਠਾ ਕੇ ਦੀ ਹਾਈਕੋਰਟ ਤੋਂ ਜਾਂਚ ਕਰਾ ਦਿਓ ਆਹ ਦੱਸਦਾ ਦਿਓ ਵੀ ਇੰਨੇ ਦਿਨਾਂ 'ਚ ਬੀਜ ਐਡਾ ਵੱਡਾ ਬਣ ਕਿੱਥੇ ਗਿਆ ਕੋਈ ਮੈਂ ਵੀ ਸਾਇੰਸ ਦਾ ਵਿਦਿਆਰਥੀ ਹਾਂ ਕੋਈ ਤਰੀਕਾ ਤਾਂ ਦੱਸ ਦਿਓ ਨਾ ਵੀ ਮਈ ਦੇ ਵਿੱਚ ਯੂਨੀਵਰਸਿਟੀ ਵਾਲੇ ਦਿੰਦੀ ਪਈ ਹੈ ਅਤੇ ਉਹ ਐਡੀ ਛੇਤੀ ਮਲਟੀਪਲਾਈ ਵੀ ਹੋ ਗਿਆ ਕਿੱਦਾਂ ਹੋ ਗਿਆ ਇਹਦਾ ਕੋਈ ਨਾ ਕੋਈ ਸਾਇੰਟੀਫਿਕ ਤਰੀਕਾ ਤਾਂ ਸਾਨੂੰ ਸਮਝਾਓ ਨਾ ਤਾਂ ਯੂਨੀਵਰਸਿਟੀ ਸਮਝਾ ਪਾ ਰਹੀ ਹੋ ਕਿਤੇ ਹੋਰ ਨਹੀਂ ਹੋ ਸਕਦਾ ਅਤੇ ਇਹਨਾਂ ਦੇ ਉੱਥੇ ਕਿਹੜਾ ਤਰੀਕਾ ਫਾਰਮ ਦੇ ਵਿੱਚ ਮਿੱਟੀ ਵੀ ਸਾਡੇ ਗੁਰਦਾਸਪੁਰ ਦੀ ਹੈ ਮੈਨੂੰ ਪਤਾ ਵੀ ਉੱਥੇ ਵੱਖਰਾ ਤੱਤ ਕੋਈ ਨਹੀਂ ਅਤੇ ਇਹ ਕਿਹੜੀ ਚੀਜ਼ ਜਿਹੜੀ ਹੈਗੀ ਆ ਵੀ ਉੱਥੇ ਸਾਨੂੰ ਦੱਸਣ ਤਾਂ ਸਹੀ ਨਹੀਂ ਐਕਚੁਲੀ ਤਾਂ ਚਲੋ ਅੱਛੀ ਗੱਲ ਉਹਨਾਂ ਨੇ ਕਹੀ ਐਕਚੁਲੀ ਹੁੰਦਾ ਕਿ ਜਦੋਂ ਐਜੂਕੇਸ਼ਨ ਲੱਗਦੀ ਅਸਤੀਫਾ ਦੇ ਦੇਣਾ ਚਾਹੀਦਾ ਦਫਾ ਕਰੋ ਕੱਲ੍ਹ ਨੂੰ ਠੀਕ ਹੋ ਜਾਵੇ ਫਿਰ ਬਣ ਜਾਓ ਇਹਦੇ 'ਚ ਕੀ ਲੋੜ ਹੁੰਦੀ ਐਵੇਂ ਵੇਟ ਹੀ ਨਹੀਂ ਕਰਨੀ ਚਾਹੀਦੀ ਵੀ ਕੌਣ ਇਹ 'ਤੇ ਕੀ ਰੱਖਿਆ ਅਸੀਂ ਕਹਿੰਦੇ ਇੰਡੀਪੈਂਡੈਂਟ ਜਾਂਚ ਹੋਣੀ ਚਾਹੀਦੀ ਇਹਦੀ ਕਿਉਂਕਿ ਛੋਟੀ ਜਿਹੀ ਗੱਲ ਨਹੀਂ ਬਹੁਤ ਵੱਡੀ ਗੱਲ ਆ ਇਸ ਕਰਕੇ ਅੱਜ ਮੈਂ ਤਾਂ ਥੋੜ੍ਹਾ ਜਿਹਾ ਨਾਰਾਜ਼ ਸੀ ਬਾਕੀ ਮਜੀਠੀਆ ਸਾਹਿਬ ਕੋਲ